ਬਿਸਮਿਲਲਾਹਿਰਰਹਿਮਾਨਿਰਰਹੀਮ ਅਸਲਾਮੁ ਅਲੈਕਮ ਵੇਖ ਰਹੇ ਹੋ ਤੁਸੀਂ ਸਾਰੋਕੀ ਚੈਨਲ ਅਤੇ ਮੈਂ ਤੁਹਾਡਾ ਮਿਹਮਾਨ ਸ਼ਾਹਦੇਵ ਰਾਜ ਜ਼ਿਲ੍ਹਾ ਗੁਜਰਾਤ ਪਿੰਡ ਸਾਰੋਕੀ। ਸਭ ਤੋਂ ਪਹਿਲਾਂ ਤੁਹਾਡੇ ਭਰਾਵਾਂ ਦਾ ਸ਼ੁਕਰੀਆ ਜੇ ਭਰਾ ਵੀਡੀਓ ਵੇਖਦੇ ਹੋ ਲਾਈਕ ਕਰਦੇ ਹੋ ਜਾਂ ਕਮੈਂਟ ਕਰਦੇ ਹੋ। ਜਿਨ੍ਹਾਂ ਜਿਨ੍ਹਾਂ ਭਰਾਵਾਂ ਪਿਛਲੀ ਵੀਡੀਓ 'ਤੇ ਸਲਾਮ ਆਖਿਆ ਵਾਲੇਕਮ ਸਲਾਮ। ਜਿਹੜੇ ਨਵੇਂ ਭਰਾ ਵੀਡੀਓ ਵੇਖਦੇ ਹੋ ਪਿਓ ਚੈਨਲ ਨੂੰ ਕਰਾਇਆ ਸਬਸਕ੍ਰਾਈਬ ਅਤੇ ਬੈੱਲ ਆਈਕਾਨ ਦਾ ਬਟਨ ਦੂਰ ਦਬਾ ਜੇ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਭਰਾਵਾਂ ਤੱਕ ਬਾਸਾਨੀ ਪਹੁੰਚ ਜਾਏ। ਅੱਜ ਦੀ ਵੀਡੀਓ ਕੁਝ ਇਸ ਤਰ੍ਹਾਂ ਵੇ ਤਾਰੀਖ ਹੈ 23 ਅਗਸਤ ਬਰੋਜ਼ ਜੁਮਾਤੁਲ ਮੁਬਾਰਕ 2024। ਅੱਜ ਦੀ ਵੀਡੀਓ 'ਚ 6 ਗਾਵਾਂ ਅਤੇ 1 ਮੱਝ ਜਿਹੜੀ ਹੈ ਭਰਾਵਾਂ ਨੂੰ ਵੇਖਣ ਨੂੰ ਲੱਭਣੀ ਹੈ। ਨੰਬਰ ਨੋਟ ਕਰਾ ਛੱਡਣਾ 0318-84-98-176। ਲੋਕੇਸ਼ਨ ਕੁਝ ਇਸ ਤਰ੍ਹਾਂ ਮੈਂ ਗੁਜਰਾਤ ਸ਼ਹਿਰ ਚੌਂਕ ਦੂਜਾ ਮੁਗਵਾ ਰੋਡ ਪੈਂਦਾ। ਤਕਰੀਬਨ 3 ਜਾਂ 4 ਕਿਲੋਮੀਟਰ ਅੱਗੇ ਸਾਡਾ ਪਿੰਡ ਸਾਰੋਕੀ ਹੈ। ਜੇ ਮੁਗਵਾ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਕੁੰਝਾ ਕ੍ਰਾਸ ਕਰਦਿਆਂ ਸਾਰ ਅੱਗੇ ਪਿੰਡ ਸਾਰੋਕੀ। ਮਜ਼ੀਦ ਲੋਕੇਸ਼ਨ ਕਿਸੇ ਭਰਾ ਨੂੰ ਨਾ ਪਤਾ ਲੱਗੇ ਨੰਬਰ 'ਤੇ ਰਾਬਤਾ ਕਰਕੇ ਪੁੱਛ ਸਕਦੇ ਹੋ। ਫਾਰਮ ਦਾ ਨਾਂ ਹੈ ਡਾਕਟਰ ਡੇਰੀ ਫਾਰਮ। ਪਿਛਲੀ ਵੀਡੀਓ 'ਤੇ ਜਿਹੜੇ ਜਾਨਵਰ ਵਿਕੇ ਸਨ ਉਹਨਾਂ ਦਾ ਤਾਰਫ ਕਰਾ ਦੇਣਾ ਵਾ। ਇੱਕ ਭਾਈ ਜੀ ਨੇ ਨਾਂ ਇਹਨਾਂ ਦਾ ਹਾਜੀ ਆਦਲ ਲਾਲੇ ਮੂਸੇ ਤੋਂ ਜਨਾਬ ਬਿਲੋਂਗ ਕਰਦੇ ਨੇ। ਇੱਕ ਗਾਂ ਨਾਲ ਲਈਏ, ਦੂਸਰੀ ਗਾਂ ਜਿਹਨਾਂ ਲਈਏ ਜਾਵੇਦ ਪਿੰਡ ਭੁਰਛ। ਇੱਕ ਗਾਂ ਜਿਹੜੀ ਹੈ ਮੁਖਤਾਰ ਸਾਹਿਬ ਨੇ ਮੁਖਤਿਆਰ ਸਾਹਿਬ ਪਿੰਡ ਨਦੀਰ ਡਿੰਗੇ ਸ਼ਹਿਰ ਦੇ ਨਾਲ ਉਹਨਾਂ ਦਾ ਪਿੰਡ ਹੈ। ਬਹੁਤ ਮਿਹਰਬਾਨੀ ਜਨਾਬ, ਜਿਹੜੀਆਂ 3 ਗਾਵਾਂ ਸਨ ਲੱਗੀਆਂ ਸਨ ਉਹ ਜਨਾਬ ਇਹਨਾਂ ਭਾਈਆਂ ਲਈ ਲਈਆਂ ਨੇ। ਅੱਜ ਦੀ ਵੀਡੀਓ 'ਚ ਮਹਿਮਾਨ ਜਿਹੜੇ ਨੇ ਉਹ ਜਲਦੀ ਵਿੱਚ ਨੇ, ਉਹਨਾਂ ਦਾ ਤਾਰਫ ਕਰਾ ਦਿੰਦੇ ਹਾਂ। ਇੱਕ ਗਾਂ ਉਹਨਾਂ ਲਈਏ, ਆਓ ਜੀ ਸਾਰ, ਆਓ ਜੀ ਬਾਈ ਪੁੱਤਰ। ਅਸਲਾਮ ਵਾਲੇਕਮ ਭਾਅ ਜੀ, ਕੀ ਹਾਲ ਭਾਅ ਜੀ, ਠੀਕ ਹੋ? ਅਰੀਅਤ ਤੇ ਕੀ ਨਾਂ ਹੈ ਆਪਣਾ? ਤਾਰਫ ਕਰਾਇਆ ਜਾਂਦਾ ਸ਼ਾਇਦ ਚੀਮਾ ਸਾਹਿਬ ਨੇ, ਪਿੰਡ ਇਹਨਾਂ ਦਾ ਜੀ ਓ ਕੀ, ਇਹ ਅਲੀਪੁਰ ਰੋਡ 'ਤੇ ਇਹਨਾਂ ਦਾ ਪਿੰਡ ਆਉਂਦਾ। ਇਹ ਗਾਂ ਇਹਨਾਂ ਲਈਏ, ਥਣ ਬੜਾ ਪਿਆਰਾ ਗਾਂ ਦਾ, ਲਿਬਾਸ ਚੰਗਾ ਹੈ, ਇਹ ਲਿਬਾਸ ਹੋਰ ਕਰੇ ਦੀ 4-5 ਦਿਨ ਸੂਣ ਵਿੱਚ ਲੈਂਦੀ ਹੈ। ਹੋਰ ਜਨਾਬ ਠੀਕ ਹੋ? ਇਹ ਮਹਿਮਾਨ ਮੌਜੂਦ ਨੇ, ਸਾਡੇ ਵੀ ਦੁਆ ਹੈ, ਵੇਖਣੇ ਭਰਾ ਵੀ ਦੁਆ ਕਰਿਆ ਰੱਬ ਦੀ ਦਾਤ ਇਹਨਾਂ ਨੂੰ ਚੋਣੀ ਪੀਣੀ ਨਸੀਬ ਕਰੇ। ਬਾਕੀ ਆ ਮੌਜੂਦ ਨੇ, ਇਹਨਾਂ ਕੋਲ ਪੁੱਛ ਸਕਦੇ ਹੋ। ਇਹਨਾਂ ਨੂੰ ਮੈਂ ਕੋਈ ਵੀ ਜਾਨਵਰ ਜਿਹੜਾ ਨਾ ਉਹ ਤਸੱਲੀ ਦੇ ਕੇ ਨਹੀਂ ਦਿੱਤਾ ਵਾ। ਜਾਨਵਰ ਦੁੱਧ 18 ਲੀਟਰ ਦੇਦਾ ਜਾਂ 20 ਲੀਟਰ ਦੇਦਾ, ਕਿਉਂ ਭਾਅ ਜੀ? ਇਹਨਾਂ ਨੂੰ ਮੈਂ ਆਖਿਆ ਥਣ ਜਿਹਾ ਨਾ ਉਹ ਪਾਸ ਕਰ ਲਓ ਆਪਣੇ, ਬਾਕੀ ਸ਼ਕਲ ਜਿਹੜਾ ਬੋਤੋ ਵੇਖ ਲਓ ਅਤੇ ਥਣ ਨਾ ਵੀ ਪਾਸ ਕਰੋ ਤਾਂ ਮੇਰੀ ਗਰੰਟੀ ਜੀ ਦੁੱਧ ਪੁੱਤਰ ਨਸੀਬਾਂ ਦਾ, ਕਿਉਂ ਭਾਅ ਜੀ? ਇਹ ਹਰ ਵੀਡੀਓ 'ਚ ਮੇਰੀ ਗੱਲ ਬਾਰ ਬਾਰ ਤਾਂ ਹੁੰਦੀ ਹੈ। ਬੰਦੇ ਜਿਹੜੇ ਨਾ ਉਹ ਵਹਿੰਦੇ ਨੇ ਕਿ ਜਾਨਵਰ ਦਾ ਬੰਦਾ ਦੁੱਧ ਕਿੰਨਾ ਪਾ ਦੱਸਦਾ। ਮੇਰੇ ਕੋਲ ਜੇ ਜਾਨਵਰ ਤਾਜ਼ਾ ਸੂਏ ਆ ਉਹਦਾ ਜੋ ਹੋਣਾ ਮੈਂ ਉਹ ਦੱਸਣਾ, ਜੇ ਸੂਣ ਵਾਲਾ ਤਾਂ ਆਣਾ ਅੱਲਾ ਤਵੱਕਲ। ਬਹੁਤ ਮਿਹਰਬਾਨੀ ਸਰ, ਦੋਵਾਂ ਜੀ ਜਨਾਬ ਯਾਦ ਰੱਖਿਆ ਜੀ। ਇਹ ਬੈਠੀ ਜਨਾਬ ਅਮਰ ਸਾਹਿਬ, ਇੱਕ ਵਾਰੀ ਪੂਰੀ ਬੁਖਾਰ ਹੋਈ। ਲਓ ਜੀ, ਪਹਿਲੇ ਨੰਬਰ 'ਤੇ ਜੇ ਆਉਣਾ ਗਾਂ ਜਿਹੜੀ ਬਹਾਨ ਗਾਵਾਂ, ਮੂੰਹ 'ਚੋਂ ਐਂ 6 ਦੰਦ ਕੰਨੀ ਦਾ ਦੰਦ ਵੀ ਕੱਢਦੀ ਏ, ਜਰਸੀ ਨਸਲ ਦੀ ਵੈੜੀ ਏ, ਦੂਜਾ ਸੂਬਾ ਦੀ ਵੈੜੀ ਦਾ ਥੱਲੇ ਦੇ ਵੱਛੀ ਏ ਅਤੇ ਘੱਲਦੀ ਏ ਸੂਈ ਏ ਗਾਂ। ਹੁਣ ਬੜਾ ਪਿਆਰਾ ਤੂੰ ਵਕਤੀ ਤੌਰ ਦੇ ਕੋਲ ਬੋਲਾ ਜਿਹਾ ਨਾ ਉਹ 10 ਲੀਟਰ ਤੂੰ ਜਿਹਾ ਨਾ ਜ਼ਿਆਦਾ ਹੋਵੇਦਾ। ਵੇਲ ਬੜੀ ਏ, ਨਸਲ ਚੰਗੀ ਏ, ਪਾਓ ਸੂ ਮੋਰਕ ਤਾਂ ਉਹਨਾਂ ਨੂੰ ਪਵਾਓ ਗੱਡੀ ਵਿੱਚ। ਸੋਹਣੀ ਸਾਣੀ ਏ, ਥੱਲੇ ਦੇ ਵੱਛੀ ਏ, ਇਹਦੀ ਚੁਆਈ ਕਰਾ ਕੇ ਭਰਾ ਨੂੰ ਵਿਖਾ ਦੇਣਾ ਵਾ। ਜਿੱਡਾ ਜਿਹੜਾ ਥਣ ਲੱਗੇ ਆ ਨਾ ਪਿਆਰਾ, ਉਨਾ ਹੀ ਮੋਟਾ ਜਿਹਾ ਨਾ ਚੁਆ ਹੋਵੇਦਾ ਗਾਂ ਦਾ ਤੇ ਚਰਕੀ ਚਾਰੂ ਬੜੀ ਏ, ਫਿਰ ਤੇ ਦੁੱਧ ਇਨਸ਼ਾਲਾ ਜਿਹਾ ਨਾ ਉਹ ਚੰਗਾ ਦੇਹ ਦੀ ਰਾਤਸ਼ਾ ਛੱਡ ਕੇ ਇਨਸ਼ਾਲਾ ਅੱਲਾ ਹੈਰ ਕਰੇ ਤੇ ਦੁੱਧ 14-15 ਸਿਰ ਦਿੰਦੀ ਰਹੇ ਜੀ। ਵਕਤੀ ਤੌਰ ਵੀ ਇਹਦਾ 10 ਲੀਟਰ ਤੋਂ ਵੱਧ ਬੋਲਣਾ, ਮੈਂ ਘੱਟ ਪਿਆ ਦੱਸਣਾ ਵਾਂ। ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਜਾਨਵਰ ਜਾ ਕੇ
ਦੁੱਧ ਜੇ ਆ ਨਾ ਉਹ ਵੱਧ ਦੇ ਕਿਲੋ ਦੋ ਕਿਲੋ ਤਾਂ ਬੰਦਾ ਹੋਸ਼ ਹੁੰਦਾ। ਇਹ ਜਿਹੜੇ ਭਰਾ ਨੂੰ ਗਾਂ ਪਸੰਦ ਆਵੇ, ਗਰਮੀ ਸ਼ਰਮੀ ਤੂੰ ਜਨਾਬ ਮੇਰੀ ਕੋਈ ਟੈਨਸ਼ਨ ਪਰੇਸ਼ਾਨੀ ਨਹੀਂ ਗਾਂ ਨੂੰ, ਇਹ ਮੁੱਲ ਭਾਵੇਂ ਦਾ ਚਾਰ ਸਵਾ ਚਾਰ ਕਰ ਖੜੀ ਹੈ, 3,65,000 ਦੀ ਜਾਣਾ ਗਾਂ ਦੇ ਦੇਣੀ ਹੈ ਫਾਈਨਲ। ਨਸਲੀ ਵੀ ਹੈ ਵੇ, ਥਣ ਵੀ ਚੰਗਾ ਸੂ ਤੇ ਥੱਲੇ ਵੱਛੀ ਵੀ ਚੰਗੀ ਸੂ। ਵੱਛੀ ਜਿਹੜਾ ਨਾ ਅੰਦਰ ਬੰਨੀ ਹੈ, ਗਰਮੀ ਸ਼ਰਮੀ ਹੈ, ਤਾਜ਼ਾ ਬੱਚਾ, ਧੁੱਪ ਲੱਗ ਜਾਏ ਤੂੰ ਅੱਛਾ ਨਹੀਂ ਹੁੰਦਾ। ਬਾਕੀ ਗਾਵਾਂ ਜਿਹੜੀਆਂ ਬਾਹਰ ਧੁੱਪੇ ਬੱਧੀਆਂ ਨੇ, ਕੋਈ ਗਰਮੀ ਸ਼ਰਮੀ ਨਹੀਂ ਕਰ ਰਹੀਆਂ ਆਈਆਂ। ਇਹ ਜਿਹੜੇ ਭਰਾ ਨੂੰ ਪਸੰਦ ਆਵੇ 3,65,000 ਦੀ ਫਾਈਨਲ ਜਾਣਾ ਮੈਂ ਗਾਂ ਦੇ ਦੇਣੀ। ਇਹਦੀ ਵੱਛੀ ਅੱਗੇ ਲਿਆ ਕੇ ਬੰਨੋ ਜੀ, ਇਹਦੇ ਸ਼ਾਨਵਾਜ ਇੱਥੇ ਵੱਛੀ ਅੱਗੇ ਲਿਆ ਕੇ ਬੰਨੋ। ਵੱਛੀ ਜਿਹੜਾ ਨਾ ਉਹ ਭਰਾਵਾਂ ਨੂੰ ਵਹਾਓ, ਬਾਅਦ ਚੋਂ ਇਹਦੀ ਚੁਆਈ ਜੀ ਕਰਾਉਂਦੇ ਹਾਂ, ਜਾਨਵਰ ਵਹਾ ਕੇ ਫਿਰ ਇਹਦੀ ਅੱਲਾ ਹੈਰ ਕਰੇ ਤੇ ਜਨਾਬ ਇਹਦੀ ਚੁਆਈ ਜਾਣਾ ਭਰਾਵਾਂ ਨੂੰ ਕਰਾ ਕੇ ਵਹਾਂ। ਭਰਾ ਨੂੰ ਇਹ ਸ਼ੱਕ ਨਾ ਹੋਵੇ ਚੁੱਕੀ ਜੇ ਬੰਦੇ ਨੂੰ ਮਸਲਾ ਤਾਂ ਨਹੀਂ, ਸੌ ਤਰ੍ਹਾਂ ਦੀਆਂ ਬੰਦਾ ਸੋਚਾਂ ਸੋਚ ਦਿੰਦਾ। ਥੱਲੇ ਜਿਹਾ ਨਾ ਵੱਛੀ ਦਾ ਬੱਚੇ ਦਾ ਨਾੜੂ ਜਿਹਾ ਨਾ ਨਾਲ ਆ, ਮਸਾਂ ਨਾੜੂ ਖਾਇਆ ਜੇ ਵੱਛੀ ਦਾ, ਵੱਛੀ ਦਾ ਨਾੜੂ ਨਾਲ ਏ, ਵੱਛੀ ਵੀ ਥੱਲੇ ਜਿਹਾ ਨਾ ਪੂਰੀ ਖੂਬਸੂਰਤ ਏ। ਬਾਕੀ ਅੱਲਾ ਹੈਰ ਕਰੇ ਗਾਂ ਜਿਹੜਾ ਨਾ ਜਿਹੜਾ ਭਰਾ ਲੈ ਗਿਆ ਚੰਗੇ ਲਫ਼ਜ਼ਾਂ ਯਾਦ ਕਰੇ ਦਾ, ਭੈੜਿਆਂ ਲਫ਼ਜ਼ਾਂ ਯਾਦ ਨਹੀਂ ਕੋਈ ਬੰਦਾ ਕਰਨ ਵਾਲਾ, ਇਹਦੀ ਗਾਂ ਹੋਵੇ ਦੀ ਜਿਹੋ ਜਿਹਾ ਮਸਾਂ ਪਾ ਕੇ ਦੂਜੀਆਂ ਗਾਵਾਂ ਖਾਈਏ ਬਾਅਦ ਦੂਜੇ ਨੰਬਰ ਦੀ ਜਿਹੜੀ ਬਹਿਰੀ ਵਹਾਂ ਗਾਂ ਦੀ ਮੂੰਹ ਚੋਂ ਮੈਂ ਗੋਂਦੀ ਜਨਮਨ ਦੋ ਦਿਨ ਧੋਵੇ ਦੀ, ਇਹ ਘੰਟਾ ਕੋ ਡੇਢ ਹੋਇਆ ਇਹਨੂੰ ਸੂਈ ਨੂੰ, ਇਹਦਾ ਕੋਈ 2 ਕੁ ਲੀਟਰ 2.5 ਲੀਟਰ ਬੋਹਾ ਚੋਇਆ, ਹੁਣ ਇਹਨੇ ਜੇ ਫਿਰ ਜੇਰ ਸਾਸਣਨੀ ਹੈ ਉਸ ਟਾਈਮ ਇਹਦਾ ਜੇ ਚੁਆਈ ਕਰਨੀ ਹੈ ਤਾਂ ਹੁਣ ਪੁਛਲ ਇਹਨੇ ਚੁੱਕੀ ਹੈ, ਬਹਿਣ ਦੀ ਸਿਰਫ ਦੇਰ ਇਹਨੇ ਜੇਰ ਉਸੇ ਵੇਲੇ ਸਾਸਣਨੀ ਹੈ। ਵੀਡੀਓ ਬਣਾ ਲੈਣੀ ਹੈ ਜਿਸ ਤਰ੍ਹਾਂ ਮੈਨੇ ਜੇਰ ਸੱਟਣੀ ਆ, ਹਾਂ ਵੀਡੀਓ ਬਣਾ ਲੈਣੀ ਹੈ ਜੇਰ ਦੀ ਵੀ, ਤਸੱਲੀ ਭਰਾਵਾਂ ਨੂੰ ਕਰਾ ਦਿਆਂਗੇ ਬਸ, ਜੇਰ ਵੀ ਗਾਂ ਨੂੰ ਪੈ ਗਈ ਹੈ, ਵੇਲ ਬੜੀ ਹੈ, ਉੱਠਾ ਬੜਾ ਵੈੜੀ ਦਾ, ਨਸਲ ਚੰਗੀ ਹੈ, ਹੁਸਨ ਚੰਗਾ ਤੇ ਉਮਰ ਚੰਗੀ ਹੈ, ਫਰਿਜ਼ੀਅਨ ਤੇ ਚੋਲਾਸਤਾਨੀ ਟੱਚ ਹੈ, ਥਣ ਜਿਹਾ ਨਾ ਮੁੱਠ ਪਰ ਲੱਗਿਆ ਤੇ ਸਹੀ ਚੱਪੇ ਜਿਹਾ ਲੰਮਾ ਥਾਣ ਹੈ ਵੈੜੀ ਦਾ, ਤੇ ਮੂੰਹ 'ਚ ਦੋ ਦੰਦ ਹੋ ਗਏ। ਵੱਛੀ ਦੀ ਵੇਲ ਬੜੀ ਆ, ਹੁਣ ਵਕਤੀ ਤੌਰ ਸੂ ਪਈ ਹੈ, ਰਾਤੀ ਸਫ਼ਰ 'ਚ ਆਈਏ ਵੈੜੀ ਅੱਧੀ ਪੀ ਲੱਗਦੀ ਹੈ, ਨਹੀਂ ਤੇ ਵੈੜੀ ਜਨਾਬ ਇਹਦੇ ਨਾਲ ਡਬਲ ਦਿਸਣਾ ਸੀ। ਫਿਰ ਲਿਬਾਸ ਦੇ ਵਿੱਚ ਫਾਂਟ, ਇਹ ਜਿਉਂ ਜਿਉਂ ਚੁਆਈਆਂ ਇਹਦੀਆਂ ਹੋਈਆਂ ਨਾ ਤਿਉਂ ਤਿਉਂ ਵੈੜੀ ਵੱਧਦੀ ਜਾਏਗੀ, ਵੈੜੀ ਦਾ ਜਿਹਾ ਨਾ ਉਮਰ ਵੇਖ ਲੈਣੀ ਹੈ, ਇਹਦੀ ਨਸਲ ਵੇਖ ਲੈਣੀ, ਇਹਦਾ ਹੁਸਨ ਵੇਖ ਲੈਣਾ, ਆਰਾਮ ਨਾਲ ਟੋਰੋ, ਆਰਾਮ ਨਾਲ ਉਹ ਬੱਚੇ ਦੀ ਜਲਦੀ ਹੈ, ਬੱਚਾ ਅੰਦਰ ਬੰਦੇ ਥੱਲੇ ਇਹਦੇ ਬੱਚਾ ਜੀ ਅੰਦਰ ਲੈ ਜੀ। ਇਹ ਥੱਲੇ ਇਹਦੇ ਬੱਚਾ ਜੀ ਪੂਰਾ ਲਿਆਓ ਜੀ, ਮੂੰਹ ਚੁਖਾਈਏ ਜਨਮਨ ਬੋਲਦੀ। ਆ ਦੋਨ ਦੇ ਦੰਦ ਜੇ ਬਰਾਬਰ ਨਹੀਂ ਕੀਤੇ ਵੈੜੀ ਨੇ, ਨਜ਼ਰ ਆ ਗਏ ਨੇ ਜਾਮ ਸਾਹਿਬ, ਉਮਰ ਦਸ ਗਲਤ ਹੋਈ, ਜਾਨਵਰ ਫਰੀ ਲੈ ਜਾਣਾ ਮੇਰਾ ਲਾਣ ਹੈ। ਵੈੜੀ ਦੀ ਬੰਤਰ ਬੜੀ ਪਿਆਰੀ ਹੈ, ਫਿਰ ਕੱਦ ਬੜਾ ਪਿਆਰਾ ਵੱਛੀ ਦਾ, ਤੇ ਜੇ ਹੋਏ ਅੱਲਾ ਹੈਰ ਕਰੇ ਜਵਾਨ ਹੁੰਦਿਆਂ ਨੂੰ ਅਗਲੇ ਸੂਬੇ ਨੂੰ ਜਨਾਬ ਇਹ ਕੋਠਾ ਜਿੰਨੀ ਗਾਂ ਬਣ ਜੇ ਦੀ, ਇਹਦੀ 2-2.5 ਲੀਟਰ ਦਿਆ ਨਾ ਉਹ ਬੋਲਾ ਕੱਢੇ ਆ ਵੀ ਜੋ ਵੱਛੀ ਥੋੜ੍ਹੀ ਸੌਖੀ ਹੋ ਜੇ, ਦੁੱਧ ਇਨਸ਼ਾਲਾ ਵੱਛੀ ਜਿਆ ਚੰਗਾ ਕਰੇ ਦੀ ਪਹਿਲਣ ਵੱਛੀ ਹੋ ਕੇ ਫਲਾਂ ਵੇਖਣੀਆਂ ਨੇ ਦੂਰ ਦੂਰ ਲੱਗੀਆਂ ਨੇ ਫਿਰ ਵੈੜੀ ਦੀਆਂ। ਇਹ ਜਿਹੜੇ ਭਰਾ ਨੂੰ ਵੈੜੀ ਪਸੰਦ ਆਵੇ, ਮੁੱਲ ਕਰਨ ਨੂੰ ਇਹਦਾ ਭਾਵੇਂ ਜਿੰਨਾ ਮਰਜ਼ੀ ਕਰਦੇ ਹਾਂ, ਇਹ ਫਾਈਨਲ ਫਾਈਨਲ ਵੱਛੀ ਜਿਹੜੀ ਹੈ ਨਾ ਇਹ 3,95,000 ਦੀ ਮੈਂ ਵੱਛੀ ਦੇ ਦੇਣੀ ਹੈ ਜਿਹੜੇ ਭਰਾ ਨੂੰ ਪਸੰਦ ਆਵੇ।
ਵਹਿੜੀਆਂ ਜਾਂਦੀਆਂ ਮੈਂ 4.5 ਲੱਖ ਦੀਆਂ। ਹਾਂ ਮਸਾਂ ਪਿੱਛੋਂ ਲਿਬਾਸ ਵਹਾ ਜੇ, ਪਰ ਫਲਾਂ ਜਿਹੜੀਆਂ ਨੇ ਦੂਰ ਦੂਰ ਲੱਗੀਆਂ ਨੇ ਬਹਾਨੇ 'ਚ ਫਾਂਟ ਉੱਠਾ। ਫਿਰ ਵਹਿੜੀ ਦਾ ਬੜਾ ਵੇਲ ਬੜੀ ਹੈ, ਬੰਤਰ ਬੜੀ ਪਿਆਰੀ ਹੈ ਵੱਛੀ ਦੀ। ਜਿਹੜੀ ਥਾਂ ਤਾਂ ਬੱਧੀ ਹੋਈ, ਥਾਂ ਵੀ ਸੋਹਣੀ ਲੱਗੇ ਜੀ। ਇਹਦੀ ਜਿਹੜਾ ਨਾ ਕੋਈ ਵੀ ਸ਼ੀਰ ਦੇ ਉਹਦੇ ਉਮਰ ਜਿਹੜੀ ਹੈ ਨਾ ਬੜੇ ਮਾਨੇ ਰੱਖਦੀ। ਇਹਦੀ ਉਮਰ ਦੋਂਦੀ ਤੀਸਰੇ ਨੰਬਰ ਤੇ ਜਿਹੜੀ ਗਾਂ ਵਹਾਣ ਦਾ ਵਾ, ਦੂਜਾ ਸੂਆ ਗਾਂ ਦਾ ਸੋਹਣਾ ਜੀ। ਗਾਂ ਦੀ ਬਾਡੀ ਬੜੀ ਹੋਵੇ ਦੀ, ਗਾਂ ਦਾ ਪੁੱਠਾ ਬੜਾ ਹੋਵੇਦਾ, ਗਾਂ ਦੀ ਨਸਲ ਚੰਗੀ ਹੋਵੇ ਦੀ, ਗਾਂ ਦੁੱਧ ਚੰਗਾ ਦੇ ਦੀ। ਠੀਕ ਹੈ। ਆ ਵੱਡੀ ਗਾਂ ਹੋਵੇ ਦੀ, ਆ ਛੋਟੀ ਬਾਡੀ ਦੀ ਗਾਂ ਨਹੀਂ ਹੋਣ ਲੱਗੀ। ਗਾਂ ਇਨਸ਼ਾਅੱਲਾ ਦੁੱਧ ਵੀ ਦਿਆ ਨਾ 3-4 ਲੀਟਰ ਕਰੇ ਦੀ ਵਕਤੀ ਤੌਰ ਤੇ, ਫਿਰ ਗਾਂ ਜਾਣਾ ਪੂਰਾ ਹਫ਼ਤਾ ਲੈ ਜਾਂਦੀ ਹੈ ਸੂਣ ਵਿੱਚ। ਗਾਂ ਦਾ ਪ੍ਰਿੰਟ ਬੜਾ, ਫਿਰ ਪ੍ਰਿੰਟ ਬਹੁਤ ਹੀ ਪਿਆਰਾ, ਗਾਂ ਦਾ ਨਸਲ ਬੜੀ ਹੈ ਗਾਂ ਦੀ, ਗਾਂ ਇਨਸ਼ਾਅੱਲਾ ਦੁੱਧ ਚੰਗਾ ਦੇ ਦੀ। ਸ਼ਕਲ ਭਰਾਵਾਂ ਪਸੰਦ ਕਰ ਲੈਣਾ, ਫਲਾਂ ਦੀ ਸਾਡੀ ਗਰੰਟੀ ਹੋ ਗਈ, ਥਣ ਕਿਸੇ ਕਿਸਮ ਦਾ ਮਸਲਾ ਆਇਆ ਤੇ ਅਸੀਂ ਜਵਾਬਦਾਰ ਹੋਵਾਂਗੇ। ਬਸ ਪੁੱਤਰ ਇਹ ਗਾਂ ਦਾ ਮੁੱਲ ਕਰਨ ਨੂੰ ਭਾਵੇਂ 6.25 ਕਰ ਛੜੀਏ 6.5 ਕਰ ਛੜੀਏ, ਅਗਲੇ ਜੋ ਉਹਨੂੰ ਰੇਟ ਵੀ ਚੈੱਕ ਕਰ ਲੈਣੇ, ਜੇ ਮੇਰਾ ਰੇਟ ਮੁਨਾਸਬ ਹੋਇਆ ਤਾਂ ਮੇਰੇ ਕੋਲ ਜਾਨਵਰ ਲੈ ਲੈਣਾ, ਜੇ ਭਰੋਂ ਮੁਨਾਸਬ ਹੋਇਆ ਤਾਂ ਭਰੋਂ ਲੈ ਲੈਣਾ ਜਾਨਵਰ। ਇਹ ਗਾਂ ਜਿਹੜੇ ਭਰਾ ਨੂੰ ਪਸੰਦ ਆਵੇ, ਤੀਸਰੇ ਨੰਬਰ ਆਈ ਤੇ 5,65,000 ਦੀ ਫਾਈਨਲ ਗਾਂ ਦੇ ਦਿਆਂਗਾ, ਜਿਹੜੇ ਭਰਾ ਨੂੰ ਪਸੰਦ ਆਈ। ਗਾਂ ਦੇ ਖੁਰ ਵੇਖ ਲੈਣੇ, ਐਂ ਲੱਗਦਾ ਜਿਵੇਂ ਡੱਬੀ ਧਰ ਕੇ ਬਣਾਏ ਨੇ, ਤੇ ਗਾਂ ਜਨਮਨ ਦੂਜਣ ਹੋਵੇ ਦੀ। ਚਿਹਰਾ ਗਾਂ ਦਾ ਵੇਖਣਾ ਬੜਾ ਖੂਬਸੂਰਤ ਹੈ। ਫਿਰ ਇਹ ਜਿਹੜੀ ਹੈ ਨਾ ਗਾਂ ਨੂੰ, ਆ ਜਿਸਮ ਤੇ ਤੁਸੀਂ ਵੇਖਦੇ ਹੋ ਭੰਨੀ ਦੇ ਨਿਸ਼ਾਨ ਨੇ, ਪੁਰਾਣੀ ਜਿਹੜੀ ਆ ਉਹ ਬਿਮਾਰੀ ਸੀ ਓਲੰਪਿਕ ਸਕਿਨ, ਉਹਦੀ ਵਜ੍ਹਾ ਤੋਂ ਇਹ ਜਾਨਵਰ ਦੇ ਹੈ ਵੇ ਜਿਸਮ ਦੇ ਉੱਤੇ ਨਿਸ਼ਾਨ। ਉਹ ਜਾਨਵਰ ਜਿਹਾ ਨਾ, ਉਹ ਪੁਰਾਣੇ ਤੁਸੀਂ ਵੇਖ ਲਓ ਜਿਹਨਾਂ ਨੂੰ ਹੈ ਵੇ, ਅੱਜ 3 ਸਾਲ ਪਹਿਲਾਂ ਆਈ, ਉਹ ਨਿਸ਼ਾਨ ਜਿਹੜਾ ਹੈ ਨੇ ਆਸਤਾ ਆਸਤਾ ਜਿਉਂ ਜਿਉਂ, ਹੋ ਸਕਦਾ ਵੀਡੀਓ ਦੇ ਵਿੱਚ ਇਹ ਭਰਾਵਾਂ ਨੂੰ ਇਹ ਨਾ ਨਜ਼ਰ ਆਉਂਦਾ ਹੋਵੇ, ਠੀਕ ਹੈ। ਲੇਕਿਨ ਮੈਂ ਦੱਸਣਾ ਆਵੇ ਭਰਾ ਕੋ ਉੱਤੇ ਆ ਕੇ ਵੇਖਿਆ ਤਾਂ ਨਾ ਯਾਰ ਵੀਡੀਓ ਚਾਹ ਨਹੀਂ ਵੇਖਿਆ, ਇਹਦਾ ਨਾ ਕੋ ਨੁਕਸ ਹੈ ਨਾ ਕੋ ਹਰਜੇ। ਤੇ ਲਿਬਾਸ ਵੇਖਣਾ, ਜਿੱਡੀ ਗਾਂ ਦਾ ਪੁੱਠਾ ਉਤੋਂ ਚੜਾ ਨਾ, ਉਹਨਾਂ ਥੱਲੇ ਗਾਂ ਲਿਬਾਸ ਵੀ ਚੜਾ ਕਰ ਦੇਦੀ। ਬਸ ਪੁੱਤਰ ਬਸ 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 ਸੀਲ ਸੌ ਹੋਵੇ ਦੀ ਗਾਂ। ਗਾਂ ਦੀ ਜਿੰਦ ਜਾਨ ਬੜੀ ਹੈ, ਗਾਂ ਗਰਮੀ ਨਹੀਂ ਕਰਨੀ ਆਈ ਹੈ, ਪਿਛਾਂ 3-4 ਮਹੀਨੇ ਗਰਮੀ ਦੇ ਅੰਡਾ ਕੇ ਆਈ ਹੈ। ਜੇ ਅਗਰ ਗਾਂ ਗਰਮੀ ਕਰਨੀ ਆਈ ਹੁੰਦੀ ਤਾਂ ਗਾਂ ਇੰਨੀ ਪਲੀ ਨਹੀਂ ਸੀ ਹੋਣੀ। ਇਹ ਜਿਹੜੇ ਭਰਾ ਨੂੰ ਪਸੰਦ ਆਵੇ, 5,65,000 ਦੀ ਗਾਂ ਦੇਣਾ ਨਾ ਮਤ।
ਨੇੜੇ ਕਰਕੇ ਥਣ ਵਹਾਣਾ ਗਾਂ ਦਾ ਭਵਰਾ ਥਣ ਲੱਗੇ ਆ ਗਾਂ ਆਈਏ ਗਾਂ ਪੂਰੀ ਤਿਆਰ ਨਹੀਂ ਹੈ ਹਫ਼ਤਾ ਦਸ ਦਿਨ ਗਾਂ ਸੂਣ 'ਚ ਲੈ ਜਾਂਦੀ ਆਵਾਜ਼ਾਂ ਦੇਣੀਆਂ ਨਾ ਦੁੱਧ ਦੀਆਂ ਨਾੜਾਂ ਪੀਆਂ ਦਿਸਦੀਆਂ ਨਾ ਦੁੱਧ ਦੇਣੇ ਹੀ ਗਾਂ ਮਜੀ ਆਹ ਵਕਤੀ ਤੌਰ ਕੈਮਰੇ ਦੇ ਪਿਆ ਤੂੰ ਗਾਂ ਜਾ ਥੋੜ੍ਹਾ ਬਿਆ ਗਾਂ ਪਿਛਾਂ ਪੀ ਹੁੰਦੀ ਹੈ ਜੇ ਅਗਰ ਆ ਕਿਸੇ ਬੰਦੇ ਤਸੱਲੀ ਕਰਨੀ ਹੋਵੇ ਬੰਗਾ ਮਾਰਨ ਦੀ ਜ਼ਰੂਰਤ ਨਹੀਂ ਪੈਣਗੀ ਗਾਂ ਸੀਲ ਸੋਵੋ ਬਜੀ ਪੂਰੀ ਹੁਸਨ ਬਾਦ ਗਾਂ ਚੌਥੇ ਨੰਬਰ 'ਤੇ ਜਿਹੜੀ ਗਾਂ ਵਹਾਣ ਦਾ ਵਾ ਇਹ ਦੇਖ ਲਉਂਗੀ ਜਰਸੀ ਫਰੀਦੀਅਨ ਕ੍ਰਾਸ ਹੋਵੇਦਾ ਵੈੜੀ ਦਾ ਇਹਦਾ ਵੀ ਦੂਜਾ ਸੂਆ ਹੋਵੇਦਾ ਉੱਤਰ ਅੰਦਰ ਜਾਣ ਦੀ ਕਿਹੜੀ ਛੋੜ ਹੈ ਗਾਂ ਦਾ ਲਿਬਾਸ ਬੜਾ ਗਾਂ ਦੀ ਨਸਲ ਬੜੀ ਚੰਗੀ ਹੈ ਗਾਂ ਦਾ ਕੱਦ ਬਹੁਤ ਚੰਗਾ ਵੇਲ ਚੰਗੀ ਹੈ ਗਾਂ ਦਾ ਕੋਈ ਵੀ ਥਾਂ ਜਿਹੜਾ ਨਾ ਉਹ ਖੁੰਝਿਆ ਨਹੀਂ ਹੁਸਨ ਬਾਦ ਵੀ ਗਾਂ ਆਵੇ ਤੇ ਗਾਂ ਦੁੱਧ ਦੇਣੇ ਆਈ ਹੋਵੇ ਦੀ ਬਸ ਪੁੱਤਰ ਸੀਲ ਸੌ ਜਾਏ ਨਾ ਗਾਂ ਇਸ ਤਰ੍ਹਾਂ ਦੀ ਹੋਵੇ ਦੀ ਭਾਵੇਂ ਸਾਹਿਬ ਥਾਣਾ ਕਰਕੇ ਵਹਾਣਾ ਪੂਰਾ ਮੁੱਠ ਵਿੱਚ ਆਉਣੇ ਆ ਥਾਣਾ ਹੋਵੇ ਦਾ ਭਵਰਾ ਏਡਾ ਨਾ ਮੋਟਾ ਥਾਣਾ ਹੋਵੇ ਦਾ ਅੱਗੇ ਹੋਣਾ ਉੱਧਰ ਆ ਕੇ ਤੇ ਲਿਬਾਸ ਹੀ ਹੈ ਗਾਂ ਦਾ ਕੁਝ ਵੀ ਨਹੀਂ ਇਹਦੇ ਨਾਲ ਤਰੀਨਾ ਲਿਬਾਸ ਗਾਂ ਨੇ ਕਰ ਜਾਣਾ ਜੇ ਸੁਣੇ ਦਾ ਟਾਈਮ ਆਉਣਾ ਹੁਣ ਫੜੋ ਠੀਕ ਹੈ ਜੀ ਜੀ ਠੀਕ ਹੈ ਲਿਬਾਸ ਗਾਂ ਬੜਾ ਕਰੇ ਜੀ ਲੂਈ ਗਾਂ ਦੀ ਬੜੀ ਬਰੀਕ ਹੈ ਗਰਮੀ ਸ਼ਰਮੀ ਨਹੀਂ ਕਰਨੀ ਹੋਈ ਬਿਲਕੁਲ ਵੀ ਗਾਂ ਦਾ ਚਿਹਰਾ ਵੇਖਣਾ ਫਿਰ ਸਿਰ ਵੇਖਣਾ ਗਾਂ ਦਾ ਬੜਾ ਪਿਆਰਾ ਭਾਬਾ ਸਾਹਿਬ ਇਹ ਗਾਂ ਮੁੱਲ ਕਰਨ ਨੂੰ ਇਹਦਾ ਭਾਵੇਂ ਜਿੰਨਾ ਮਰਜ਼ੀ ਕਰ ਛੜੀਏ ਮੇਰੇ ਰੇਟ ਜੇ ਮੈਂ ਯੂਟਿਊਬ 'ਤੇ ਲਾਉਂਦਾ ਵਾਂ ਫੁੱਲ ਐਂਡ ਫਾਈਨਲ ਰੇਟ ਹੁੰਦੇ ਨੇ ਜਾਂ ਕੋਈ ਬਾਅਦ ਨਾਲ ਰੇਟ ਨਹੀਂ ਕਰਦਾ ਜਿਹੜੇ ਭਰਾ ਰੋਜ਼ਾਨਾ ਜਾਨਵਰ ਮੇਰੇ ਕੋਲ ਲੈਣੇ ਆਏ ਉਹਨਾਂ ਨੂੰ ਇਸ ਗੱਲ ਦਾ ਪਤਾ ਇਹ ਗਾਂ ਜਿਹੜੇ ਭਰਾ ਨੂੰ ਪਸੰਦ ਆਵੇ ਮੁੱਲ ਕਰਨ ਨੂੰ ਭਾਵੇਂ ਦਾ ਵੀ ਜਿੰਨਾ ਮਰਜ਼ੀ ਕਰ ਦਈਏ ਇਹ 5,85,000 ਦੀ ਫਾਈਨਲ ਗਾਂ ਦੇ ਦੇਣੀ ਹੈ ਜਿਹੜੇ ਭਰਾ ਨੂੰ ਪਸੰਦ ਆਵੇ ਪੂਰੀ ਸ਼ਕੀਨੀ ਗਾਂ ਵਧੀ ਜਿੱਥੇ ਵਧੀ ਹੈ ਵਧੀ ਨਾ ਬੰਦੇ ਪੁੱਛਣ ਲਗਾਏ ਗਾਂ ਕਿੱਥੋਂ ਆਉਂਦੀ ਜੇ ਤੇ ਲਿਬਾਸ ਸਟੈਂਡ ਕਰ ਹੜੇ ਦੀ ਹਾਲਾਂਕਿ ਗਾਂ ਬਾਡੀ ਵਿੱਚੋਂ ਇਹ ਗਾਂ ਇਹਦੇ ਨਾਲ ਵੱਧ ਦੇ ਇਸ ਗਾਂ ਨੂੰ ਇਹ ਗਾਂ ਜਿਹੜੀ ਤੀਸਰੇ ਨੰਬਰ 'ਤੇ ਵਹਿੰਦੇ ਹੋ ਪਿਆ ਬਾਡੀ 'ਚੋਂ ਗਾਂ ਇਸ ਗਾਂ ਨੂੰ ਵੱਧ ਦੇ ਪਲੀ ਹੈ ਜੇ ਪੈਸੇ ਬਾਅਦ ਮੰਗਣੇ ਹੁੰਦੇ ਤਾਂ ਉਸ ਗਾਂ ਦੇ ਬਾਅਦ ਮੰਗ ਖੜਨੇ ਹਨ ਨਸਲ ਬਾਦ ਹੈ ਗਾਂ ਵਧੀ ਜਨਾਬ ਉਹਦੇ ਨਾਲ ਵੀ ਡਾਢੀ ਦੇ ਤਾਂ ਆ ਪੈਸੇ ਨਹੀਂ ਦੇ ਪਰ ਆ ਮੁੱਲ ਕਰਾ ਲੈਣਾ ਇਸ ਗਾਂ ਦਾ ਜਨਾਬ ਮੇਰੀ 6,5-7 ਲੱਖ ਤੋਂ ਘੱਟ ਕੋ ਬੰਦਾ ਰੁਪਈਆ ਮੰਗੇ ਅਤੇ ਤਾਂ ਜਨਾਬ ਮੈਨੂੰ ਫੋਨ ਕਰਕੇ ਆਖਿਆ ਸ਼ਦੇਵ ਸਾਹਿਬ ਬਾਈ ਆ ਵੀਡੀਓ ਵੀ ਘੱਲਿਆ ਦੇ ਬਾਈ ਪਰ ਬੰਦੇ ਦੇ ਨੇ ਉਹ ਗਾਵਾਂ ਮੇਰੀਆਂ ਦੇ ਪੁੱਠੇ ਚੈੱਕ ਕਰਨੇ ਨੇ ਐਡੇ ਪੁੱਠੇ ਜਿਹੜੇ ਚੜੇ ਨੇ ਨਾ ਮੱਝਾਂ ਦੇ ਵੀ ਨਹੀਂ ਹੋਣਗੇ ਫਾਲਾਂ ਦੂਰ ਦੂਰ ਲੱਗੀਆਂ ਨੇ ਲਿਬਾਸ ਸਹੀ ਹੈ ਜਨਾਬ ਹਫ਼ਤਾ ਗਾਂ ਲੈ ਜਾਂਦੀ ਹੈ ਸੂਣ ਵਿੱਚ ਜੇ ਜਾਨਵਰ ਸਫ਼ਰ 'ਚ ਵਿਆਹ ਤੋਂ ਪਹਿਲਾਂ ਵੀ ਸੂਪ ਹੋਵੇ ਨਾ ਜੇ ਜੂੰ ਜੂੰ ਚੁਆਈਆਂ ਹੁੰਦੀਆਂ ਗਈਆਂ ਕਲਾਵੇ 'ਚ ਲਿਬਾਸ ਨਹੀਂ ਆਉਣਗਾ ਇੰਨਾ ਕੁ ਗਾਂ ਲਿਬਾਸ ਕਰ ਰਹੇ ਆਹ ਦੋ ਗਾਵਾਂ ਬੰਨਣ ਦੀ ਕੋਈ ਲੋੜ ਹੋਣਗੀ ਭਰਾਵਾਂ ਨੂੰ ਇਹ ਦੋਵੇਂ ਗਾਵਾਂ ਜਨਾਬ 23-24 ਲੀਟਰ ਦੁੱਧ ਦੇਣੀਆਂ ਨਾ ਕਰਨ ਦੀਆਂ ਅਤੇ ਜੇ ਪਰਾਂ ਕਿਸੇ ਕੋਲ ਦੋ ਗਾਵਾਂ ਹੁੰਦੀਆਂ ਤਾਂ ਉਹਨਾਂ ਦੁੱਧ ਦੱਸਣਾ ਦੀ 35-40 ਲੀਟਰ ਮਣ ਦੁੱਧ ਦੀ ਉਹਨਾਂ ਗਰੰਟੀ ਦੇ ਹੜਨੀ ਦੋ ਦੋ ਨੇ 24-25 ਲੀਟਰ ਵੀ ਜਾਨਵਰ ਦੇ ਦੋ ਵੀ ਰਾਜ ਹੋ ਜਾਂਦਾ ਬੱਚਾ ਲਾਉਣਾ ਪੈਣਾ ਹੋ ਜਾਣਾ
ਘੋੜਾ ਲਿਆ ਗਾ ਜੀ, ਮੂੰਹ ਚ ਜੀ ਦੋ ਦੰਦ ਦੇ ਨਾਲ ਇਹਦਾ ਝੋਟੀ ਹੈ ਜੀ। ਸ਼ਾਨਵਾਦ ਇਹ ਵੈੜੀ ਜੀ ਦੋਂਦੀ ਹੈ, ਮੂੰਹ ਚ ਰਾਤ ਦੀ ਸੂਹ ਪਈ ਹੈ। ਇਹ ਦੋਵੇਂ ਜਾਨਵਰ ਸੇਲ ਹੋ ਗਏ ਨੇ, ਝੋਟੀ ਵੀ ਤੇ ਗਾਂ ਵੀ। ਇਹ ਵੀ ਗਾਂ ਜਿਹੜੀ ਹੈ ਜਿੱਡੀ ਆ ਵੀ ਉਹਨਾਂ ਥੱਲੇ ਲਿਬਾਸ ਹੈ, ਛਾਵਾਂ ਕੱਢ ਕੇ ਲਿਆ ਵੀ ਦੀਆਂ ਨੇ ਤੇ ਇਹ ਨਹੀਂ ਵੀ ਜਾਨਵਰ ਵਿਕ ਜਾਂਦੇ ਨੇ ਤੇ ਦੜਾ ਫੜਾ ਜਿਵੇਂ ਦਾ ਦਿਲ ਕਰੇ ਮੈਂ ਮਾਲ ਚੁੱਕ ਕੇ ਲੈ ਆਈਏ। ਜਾਨਵਰ ਜਾਣਾ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਵੱਧ ਤੋਂ ਵੱਧ ਆ ਜਾਨਵਰ ਹੁਸਨ ਬਾਜ ਲਿਆ ਵੀ ਹੈ, ਥਣ ਛੱਡਿਆ ਗਾਂ ਜਿਹੜਾ ਜਾਨਵਰ ਲਿਆ ਵੀ ਮੱਝ ਹੋਵੇ ਜਾਂ ਗਾਂ ਹੋਵੇ। ਇਹ ਜਿਹੜੇ ਭਰਾ ਨੇ ਲਈ ਹੈ ਨਾ ਇਹਨਾਂ ਦਾ ਕਮਰ ਅਬਾਸ ਹਾਲ ਮਕੀਮ ਯੂਨਾਨ ਪਿੰਡ ਸੁੰਬੜੀ ਜ਼ਿਲ੍ਹਾ ਗੁਜਰਾਤ। ਅੱਗੇ ਮੇਰੇ ਕੋਲ ਤਰਾ ਗਾਵਾਂ ਨਾਲ ਲਈਆਂ ਇਹਨਾਂ ਦੇ ਦੋ ਜਾਨਵਰ ਅੱਜ ਉਹਨਾਂ ਮੇਰੇ ਕੋਲ ਲਏ ਨੇ। ਝੋਟੀ ਵੀ ਜਾਣਾ ਪੂਰੀ ਨਸਲੀ, ਸਿੰਗੀ ਬੜੀ ਨਿੱਕੀ, ਬੂਥੀ ਬੜੀ ਪਿਆਰੀ ਲੰਮੀ ਬੂਥੀ, ਫਿਰ ਸ਼ਾਹਕਾਰ ਰੰਗ ਆ ਪੁਸ਼ਲ ਦੇ ਦੋ ਚਾਰ ਵਾਲ ਆਸੂ ਚਿੱਟੇ ਤੇ ਲਿਬਾਸ ਹੈ ਜਿਹੜਾ ਨਾ ਬਲੈਤੀ ਗਾਵਾਂ ਨੂੰ ਵਾਹ ਕਰ ਹੰਡੇ ਦੀ ਮਾਝ। ਘੱਟ ਹੋਵੇ ਇੰਨਾ ਲਿਬਾਸ ਵੀ ਗਾਵਾਂ ਦਾ ਘੱਟ ਹੋਵੇ ਜਿੰਨੀ ਇਸ ਵੈੜੀ ਦੇਵੇ ਉਧਰ ਇਕੱਠੀ ਕਰਿਆ ਜੀ ਭਾਈ। ਆਓ ਸ਼ਾਰ ਮਾਰ ਦਿਆ ਫੜ ਲਓ ਤੇ ਅੰਦਰ ਕਰੋ ਨੇ, ਮੈਂ ਉਹਦੇ ਤੋਂ ਚਲੋ। ਬਹੁਤ ਮਿਹਰਬਾਨੀ ਕਮਰ ਸਾਹਿਬ, ਜਿੰਨੇ ਵੀ ਭਰਾ ਜੇ ਆ ਨਾ ਮੇਰੇ ਕੋਲ ਫੋਨ ਤੇ ਜਾਨਵਰ ਲੈਂਦੇ ਨੇ ਉਹਨਾਂ ਦਾ ਬਹੁਤ ਸ਼ੁਕਰੀਆ। ਇਹ ਬੜੀ ਜ਼ਰੂਰਤ ਹੈ ਤੁਹਾਡੇ ਭਰਾਵਾਂ ਦੀ, ਜਾਨਵਰ ਬਹਿ ਕੇ ਫੋਨ ਤੇ ਲੈ ਲੈਣਾ, ਸਾਡੀ ਕੋਈ ਇਹਦੇ 'ਚ ਬਹਾਦਰੀ ਨਹੀਂ, ਠੀਕ ਹੈ। ਇਹ ਤੁਸੀਂ ਭਰਾ ਜਨਾਬ ਮੇਰੀ ਜ਼ਰੂਰਤ ਰੱਖਦੇ ਹੋ, ਯਕੀਨ ਕਰ ਲੈਂਦੇ ਹੋ। ਕਈ ਬੰਦੇ ਜਿਹੜੇ ਨੇ ਉਹਨਾਂ ਦਾ ਆਪਣਾ ਫੇਰ ਹੁੰਦਾ, ਦਾਅ ਵੀ ਲਾ ਲੈਂਦੇ ਨੇ ਤੇ ਸਾਡਾ ਅਲਹਮਦੁਲਿਲਾ ਬੰਦਿਆਂ ਨੂੰ ਪਤਾ ਜਿਹੜੇ ਭਰਾ ਰੋਜ਼ਾਨਾ ਲੈਂਦੇ ਨੇ ਜਾਨਵਰ ਬਾਈ, ਜਿਹੜੀ ਗੱਲ ਦੱਸੀ ਉਹ ਚੇਰ ਫਿਰ ਨਹੀਂ ਹੁੰਦਾ। ਬਾਕੀ ਬਹੁਤ ਮਿਹਰਬਾਨੀ ਸਾਰਿਆਂ ਭਾਈਆਂ ਦੀ ਜਿਹੜੇ ਵੀਡੀਓ ਸਾਡੀ ਕਹਿੰਦੇ ਨੇ ਸ਼ੌਕ ਨਾਲ ਜਾਂ ਜਾਨਵਰ ਖਰੀਦਦੇ ਹੋ। ਇਹ ਗਾਂ ਦੀ ਹੁੰਦੀ ਆ ਨਾ ਭਰਾਵਾਂ ਨੇ ਤਸੱਲੀ ਕਰਾ ਦੇਣਾ, ਮੈਂ ਉਸ ਵਲੀ ਸਾਹਿਬ ਚੱਲਦਾ ਹੈ ਕਰੇ। ਇਹਨੂੰ ਮੰਗਾ ਲਾ ਲਓ ਤਾਂ ਵੀ ਤੁਹਾਡੀ ਮਰਜ਼ੀ ਹੈ, ਨਾ ਲਾਓ ਤੇ ਤਾਂ ਵੀ ਤੁਹਾਡੀ ਮਰਜ਼ੀ ਆਈ ਗੱਲ ਹੈ, ਗਾਂ ਲੱਤ ਨਹੀਂ ਚੁੱਕਣਗੀ। ਬਗੈਰ ਮੰਗੇ ਤੋਂ ਵਿਛਾ ਕੇ ਦੀ ਚੁਆਈ ਛੁਆਈ ਕਰੋ। ਚਿੱਟੀ ਸਫੈਦ ਥੋੜਾ ਦੂਰ ਰੱਖਿਆ ਇਹਦਾ ਚੁਆਈ ਜਨਾਬ ਮੇਰੀ ਦਿਲ ਕਰਦਾ ਗਾਂ ਚੁੰਦੇ ਰਹਿੰਦੇ। ਜਿਹੜੇ ਜਿਹੜੇ ਭਰਾ ਲੈ ਜਾਣੀ ਨਾ ਜੇ ਕੋਈ 15-20 ਜਾਨਵਰ ਵੀ ਨਾ ਭਰਾਵਾਂ ਕੋਲ ਤੇ ਜਿਹੜੇ ਚੁਣੇ ਆ ਦੋ ਤਰੇ ਜੀ ਨੇ ਉਹ ਲੜ ਕੇ ਆਖਣ ਦੇ ਵੀ ਇਹਦੇ ਥੱਲੇ ਮੈਂ ਬਹਿਣਾ, ਇਸ ਤਰ੍ਹਾਂ ਦਾ ਇਹਦਾ ਜਵਾਬ ਹੈਗਾ।
ਠੀਕ ਹੈ ਜੀ ਹਮ ਸਾਹਿਬ ਜੀ ਠੀਕ ਹੈ ਲੋ ਆ ਵੀ ਚੈੱਕ ਕਰਾਓ ਜੀ ਠੀਕ ਹੈ ਜੀ ਜੀ ਠੀਕ ਸੋ ਬਿਸਮਿਲਲਾ ਪੜ੍ਹ ਕੇ ਮੈਂ ਕੋਈ ਦਵਾਈ ਕਰਾ ਨਾ ਭਰਾਵਾਂ ਥੋੜ੍ਹਾ ਨਾ ਦੂਰ ਰੱਖੋ ਯਾਰ ਰਹਿੰਦੀ ਹੈ ਗਾਂ ਥੋੜ੍ਹਾ ਦੂਰ ਰੱਖੋ ਕੈਮਰੇ 'ਚ ਜੇ ਥੋੜ੍ਹਾ ਨਾ ਟੰਗੀ ਫਿਰ ਇੱਕ ਹੋਰ ਮਦਦ ਦੀ ਗੱਲ ਹੋਵੇ ਦੀ ਗਾਂ ਦਾ ਜਿਹਾ ਨਾ ਉਹ ਥਾਂ ਅਗਲਾ ਪਿਛਲਾ ਜਨਾਬ ਚੁਆਈ ਕਰਨੀ ਹੈ ਤਾਂ ਬਰਾਬਰ ਹੋਵੇ ਦਾ ਬੰਦਾ ਹੁਣ ਝੂਠ ਕਣਾ ਪਿਆ ਮਾਰੇ ਤਾਂ ਭਾਵੇਂ ਮੂੰਹ ਜ਼ਬਾਨੀ ਬੰਦਾ 22 ਸਿਰ ਬਣਾ ਹੜੇ ਬੋਲਾ ਜਿਹਾ 10 ਸਿਰ ਵੀ ਹੁੰਦਾ ਨਾ ਗਾਂ ਇੱਕ ਦਿਨ ਦੀ ਦੋ ਦਿਨ ਦੀ ਸੂਈ ਹੋਵੇ 10 ਸਿਰ ਵੀ ਬੋਲਾ ਰੱਜ ਹੁੰਦਾ ਉਂਝ ਗਾਂ ਦਾ ਥਾਂ ਨਹੀਂ ਇਹਦਾ ਦੱਸਦਾ ਵਾ ਗਾਂ ਜਿਹੜਾ ਨਾ ਦੁੱਧ ਉਹ 14-15 ਲੀਟਰ ਅੱਲਾ ਮੇਰੇ ਹੁਕਮ ਨਾ ਕਰੇ ਜੀ ਇਹ ਗਾਂ ਜਿਹੜੀ ਵਹਿੰਦੇ ਹੋ ਤੁਸੀਂ ਪੇ ਇਹ ਵੀਡੀਓ ਦੀ ਬਣਾ ਲੈਂਦੇ ਹਾਂ ਹੁਣ ਟਾਈਮ ਜਾਣਾ ਜ਼ਿਆਦਾ ਕੀ ਕਿੰਨਾ ਟਾਈਮ ਹੋ ਗਿਆ ਬਲਾਮ ਸਾਹਿਬ ਇਹ ਸਰ 22 ਮਿੰਟ ਹੋ ਗਏ 22 ਮਿੰਟ ਦੀ ਵੀਡੀਓ ਹੋ ਗਈ ਹੈ ਮੋਬਾਈਲ ਦੀ ਬੈਟਰੀ ਵੀ ਥੋੜ੍ਹੀ ਹੈ ਤਾਂ ਵੀਡੀਓ ਲੰਬੀ ਹੁੰਦੀ ਜਾਣੀ ਇਹਦੀ ਚੁਆਈ ਜਾਣਾ ਭਰਾਵਾਂ ਨੂੰ ਕਰਾ ਸਕਦੇ ਹਾਂ ਤਸੱਲੀ ਕਰਾ ਹੜਾਂ ਦੀ ਚੁਆਈ ਦੀ ਅਤੇ ਜੇਰ ਵੀ ਵਹਾ ਹੜਾਂ ਦੇ ਭਰਾਵਾਂ ਨੂੰ ਬਸ ਥਣ ਛਣ ਜਿਹਾ ਨਾ ਕਿਸਮ ਦੀ ਤਸੱਲੀ ਹੋਵੇ ਜੇ ਕਿਸੇ ਭਰਾ ਆਉਣਾ ਹੋਵੇ ਸੌ ਬਿਸਮਿਲਾ ਨਾ ਆਉਣਾ ਹੋਵੇ ਤਾਂ ਵੀ ਟੈਨਸ਼ਨ ਪਰੇਸ਼ਾਨੀ ਇਹ ਗੱਲ ਕੋਈ ਪਹਿਲਾਂ ਬੈਠੀਏ ਤਾਂ ਕਿਹੜਾ ਕੋਈ ਦਾਫਰੇ ਬੁਣ ਸੀਲ ਸੌ ਵੀ ਚੈੱਕ ਕਰਾ ਹੋਣਾ ਸੀਲ ਸੌ ਉਹਦੀ ਮੈਂ ਕਿ ਚੋਈ ਹੈ ਥੋੜ੍ਹੀ ਜਿਹੀ ਦੋ ਤਰ੍ਹਾਂ ਸਿਰ ਗਾਂ ਜਿਹੜੀ ਹੈ ਨਾ ਸੀਲ ਸੌ ਅਤੇ ਇੱਕ ਹੋਰ ਅਧਿਕਾਰ ਹੋਣਾ ਭਰਾਵਾਂ ਅੱਗੇ ਬਾਈ ਆ ਜਿਹੜੀ ਕੱਚੀ ਗਾਂ ਵਧੀ ਨਾ ਉਹਨੂੰ ਡਾਕਾ ਛਾਕਾ ਨਹੀਂ ਹੋਣਗਾ ਮੈਂ ਅਗਲੇ ਦਿਨ 7 ਲੱਖ ਦੀ ਵੀ ਗਾਂ ਵੇਚੀ ਹੈ ਤਾਂ 2-2.5 ਕਿਲੋ ਬੋਹਾ ਦੱਸ ਕੇ ਉਹਨੂੰ ਡਾਕਾ ਲੱਗ ਹੀ ਨਹੀਂ ਸਕਦਾ ਉਹਦਾ ਬੋਹਾ ਦੇ ਘੱਟ ਹੁੰਦਾ ਅੰਮ ਸਾਹਿਬ ਉਹ ਗਾਂ ਫਿਰ ਬਣਾਇਆ ਲਵਾਸ ਮਾਸ਼ਾ ਦਾ ਪੂਰੀ ਸ਼ਹਿਰ ਆ ਨਾ ਅਨਮੋਲ ਹੈ ਆ ਹੁਣ ਬਹਿੰਦੇ ਹੀ ਗਾਂ ਜੇਰ ਸੜ ਜਾਣੀ ਇੱਧਰ ਕਰੋ ਜੀ ਅਜੀ ਸਾਹਿਬ ਬੱਚਾ ਬੱਚੀ ਖੋਲੋ ਤੈਨੂੰ ਇਹ ਗਾਂ ਨੂੰ ਕੋਈ ਟਾਈਮ ਸ਼ਾਮ ਨਹੀਂ ਲੱਗਿਆ ਹੁਣ ਲਗਾ ਆਈ ਆ ਬੱਚੇ ਵਾਸਤੇ ਵੀ ਛੱਡਿਆ ਜਿਹੜਾ ਬੋਲਾ ਦੱਸਿਆ ਉਹ ਜਨਮਨ ਜਨਮਨ ਉਹ ਹੋਵੇਗਾ ਇਹਨਾਂ ਗੱਲਾਂ ਲਈ ਲੈਣਾ ਇਜਾਜ਼ਤ ਨਵੀਂ ਵੀਡੀਓ ਫਿਰ ਭਰਾਵਾਂ ਆ ਗਿਆ ਹਾਜ਼ਰ ਹੋਵਾਂ ਦਾ ਨਵੇਂ ਜਾਨਵਰਾਂ ਨਾਲ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਹੋਵੇ ਉਹਨੂੰ ਜਨਾਬ ਇਗਨੋਰ ਕਰ ਦਿਆ ਜੇ ਦੁਆਵਾਂ ਯਾਦ ਰੱਖਿਆ ਜੇ ਅੱਲਾ ਦੇ ਵਾਦੇ ਨਾ ਹੈਦਰੀ ਜੈ ਅਲੀ।